ਇਹਨੀ ਕਵਿਤਾ ਦਾ ਸੀਜ਼ਨ ਹੈ ਪਾਪੀ ਹੂੰ ਮੈਂ ਕੋਈ ਚਰਿਤ ਵਾਲੀ ਖੁਦ ਕੋ ਖੁਦ ਕੀ ਲਾਜ ਬਚਾਓ ਹੈ ਨਾਰੀ ਕਿਉਂਕਿ ਦਰਿੰਦਾ ਮੈਂ ਦਰਿੰਦਾ ਹੂੰ ਇਨਸਾਨ ਨਹੀਂ ਇਨ ਆਂਖੋਂ ਮੇਂ ਅਬ ਲਾਜ ਰਹੀ ਨਹੀਂ ਪਾਪੀ ਹੂੰ ਮੈਂ ਕੋਈ ਚਰਿਤਵਾਨ ਨਹੀਂ ਟਟੋਲੋ ਮੇਰੀ ਆਤਮਾ ਮਿਲੇਗੀ ਤੁਮੇ ਹਵਸ ਔਰ ਸਿਰਫ ਹਵਸ ਯੇ ਭੋਲਾ ਚਿਹਰਾ ਨਹੀਂ ਬਚਾ ਲੋ ਖੁਦ ਕੋ ਮੁਝਸੇ ਪਾਪੀ ਹੂੰ ਮੈਂ ਕੋਈ ਚਰਿਤਵਾਨ ਨਹੀਂ ਮੈਂ ਹੂੰ ਤੁਮ ਸਭ ਮੇਂ ਸੇ ਏਕ ਤੁਮ ਜੈਸਾ ਦਿਖਨੇ ਵਾਲਾ ਤੁਮਾਰੇ ਬੀਚ ਰਹਿਨੇ ਵਾਲਾ ਮੈਂ ਦਾਨਵ ਹੂੰ ਪਰਮਾਤਮਾ ਨਹੀਂ ਪਹਿਚਾਨੋ ਮੁਝਕੋ ਐ ਦੇਵੀਓ ਪਾਪੀ ਹੂੰ ਮੈਂ ਕੋਈ ਹਨੁਮਾਨ ਨਹੀਂ ਦੇਖੇ ਹੈ ਮੇਰੇ ਤੁਮਨੇ ਕਈ ਚਿਹਰੇ ਫਿਰ ਵੀ ਤੁਮਨੇ ਪਹਿਚਾਨਾ ਨਹੀਂ ਦੇ ਦੋ ਫਾਸੀ ਮੁਝ ਦੁਰਯੋਧਨ ਕੋ ਕਿਉਂਕਿ ਪਾਪੀ ਹੂੰ ਮੈਂ ਕੋਈ ਪ੍ਰਭੂ ਰਾਮ ਨਹੀਂ ਫੈਲਾਇਆ ਆਤੰਕ ਮੈਨੇ ਇਸ ਧਰਤੀ ਪਰ ਬਲਤਕਾਰ ਹੀ ਬਲਤਕਾਰ ਕਿਉਂਕਿ ਮੈਂ ਬੁਰਾਈ ਹੂੰ ਅੱਛਾ ਹੀ ਨਹੀਂ ਕਰੋ ਰਕਸ਼ਾ ਦੇਵੀ ਜੀ ਸਵੈਮ ਆਪਣੀ ਮੁਝ ਰਾਕਸ਼ਸ ਸੇ ਕਿਉਂਕਿ ਪਾਪੀ ਹੂੰ ਮੈਂ ਕੋਈ ਸ਼ਕਤੀਮਾਨ ਨਹੀਂ ਕੋਈ ਚੈਤਵਾਨ ਨਹੀਂ ਕੋਈ ਪ੍ਰਭੂ ਰਾਮ ਨਹੀਂ ਮੇਰੀ ਦੂਸਰੀ ਕਵਿਤਾ ਦਾ ਸ਼ੀਰਸ਼ਕ ਹੈ ਦੋਸਤ ਕੋਈ ਵੀ ਕਿਸੇ ਵੀ ਰਿਸ਼ਤੇ ਵਿੱਚ ਦੋਸਤ ਇੱਕ ਐਸਾ ਰਿਸ਼ਤਾ ਹੈ ਜੋ ਕਿਸੇ ਵੀ ਰਿਸ਼ਤੇ ਮੈਂ ਪਲਟ ਸਕਦਾ ਹੈ ਹੁਣ ਸਭੀ ਦੋਸਤੋਂ ਕੋ ਸੰਬੋਧਨ ਕਰਤੇ ਹੋਏ ਮੈਂ ਇੱਕ ਕਵਿਤਾ ਪੜ੍ਹਨਾ ਚਾਹੂੰ ਕਭੀ ਆਂਖੋਂ ਮੈਂ ਅਸ਼ਕੋ ਕੋ ਉਤਰਨੇ ਨਾ ਦੇ ਹਰ ਦਰਦ ਕੋ ਤੂੰ ਮੇਰੇ ਸੀਨੇ ਮੇਂ ਦਫਨ ਕਰ ਦੇ ਤੁਮ ਲੋਗੋ ਕੀ ਮੁਸਕਾਨ ਮੇਰੇ ਚਿਹਰੇ ਕੋ ਖਿਲਾ ਦੇਤੀ ਹੈ ਹੇ ਖੁਦਾ ਕਭੀ ਦਰਦ ਕੋ ਮੇਰੇ ਦੋਸਤੋ ਕੇ ਚਿਹਰੇ ਪੇ ਪਲਨੇ ਨਾ ਦੇ ਕਭੀ ਦਰਦ ਕੋ ਮੇਰੇ ਦੋਸਤੋ ਕੇ ਚਿਹਰੇ ਪੇ ਪਲਨੇ ਨਾ ਦੇ ਕਭੀ ਨਾ ਦਿਖੇ ਰਾਸਤਾ ਮੰਜ਼ਿਲ ਤੱਕ ਜਾਣੇ ਕਾ ਹੇ ਈਸ਼ਵਰ ਮੇਰੀ ਲਾਸ਼ ਕੋ ਮੰਜ਼ਿਲ ਤੱਕ ਜਾਣੇ ਕਾ ਰਾਸਤਾ ਬਣਾ ਦੇਣਾ ਕਭੀ ਮਨ ਕਰੇ ਸਮੁੰਦਰ ਮੇਂ ਨਹਾਨੇ ਕਾ ਮੇਰੇ ਦੋਸਤੋ ਕਾ ਹੇ ਈਸ਼ਵਰ ਮੇਰੀ ਆਂਖੋਂ ਸੇ ਅਸ਼ਕੋ ਕਾ ਸਮੁੰਦਰ ਬਹਾ ਦੇਣਾ ਕਭੀ ਮੈਂ ਅਗਰ ਆਪਣੇ ਦੋਸਤੋਂ ਕੋ ਤਕਲੀਫ ਮੇਂ ਡਾਲੂੰ ਤੋ ਹੇ ਈਸ਼ਵਰ ਮੁਝੇ ਰਾਸਤੇ ਕਾ ਕਾਂਟਾ ਸਮਝ ਕਰ ਸਾਈਡ ਹਟਾ ਦੇਣਾ ਹੇ ਈਸ਼ਵਰ ਮੁਝੇ ਰਾਸਤੇ ਕਾ ਕਾਂਟਾ ਸਮਝ ਕਰ ਸਾਈਡ ਹਟਾ ਦੇਣਾ ਜਾਤੇ ਜਾਤੇ ਇੱਕ ਛੋਟੀ ਸੀ ਕਵਿਤਾ ਹੈ ਖਾਮੋਸ਼ੀ ਕੀ ਮੰਦਿਰ ਇਹ ਖਾਮੋਸ਼ੀ ਕੀ ਮੰਦਿਰ ਮੈਨੇ ਲਾਇਬ੍ਰੇਰੀ ਕੋ ਪਾਇਆ ਜਹਾਂ ਪੇ ਜਿਸੇ ਮੈਂ ਕਵਿਤਾ ਪੜ੍ਹੂੰਗਾ ਤਾਂ ਆਪ ਸਮਝ ਜਾਏਗੀ ਕਿ ਇਸੇ ਮੈਂ ਖਾਮੋਸ਼ੀ ਕੇ ਮੰਦਿਰ ਕਿਉਂ ਪਾਇਆ ਔਰ ਇਸ ਖਾਮੋਸ਼ੀ ਕੇ ਮੰਦਿਰ ਮੇਂ ਚੁੱਪ ਆਪ ਵੀ ਰਹੋ ਚੁੱਪ ਮੈਂ ਵੀ ਰਹਿੰਦਾ ਹੂੰ ਯਾ ਹੋਂਦੋ ਕੋ ਛੁੱਟੀ ਦੇ ਦੋ ਸਾਂਸੋਂ ਸੇ ਕੁਛ ਬਯਾਂ ਆਪ ਵੀ ਕਰੋ ਕੁਛ ਬਯਾਂ ਮੈਂ ਵੀ ਕਰ ਲਾਂ ਸਿਰਫ ਸਾਸੋ ਹੀ ਸਾਸੋ ਸੇ ਇੱਕ ਸਾਸ ਆਪੀ ਕਹੂੰ ਇੱਕ ਸਾਸ ਮੈਂ ਵੀ ਕਹਿਤਾ ਬਣਾ ਕੇ ਮਾਧਿਅਮ ਵਾਯੂ ਕੋ ਮੇਰੀ ਸਾਸੋ ਕੋ ਆਪ ਭਰੋ ਆਪਕੀ ਸਾਸੋ ਕੋ ਮੈਂ ਬਣਤਾ ਹੂੰ ਮੇਰੀ ਸਾਸੋ ਕੋ ਆਪ ਭਰੋ ਆਪਕੀ ਸਾਸੋ ਕੋ ਮੈਂ ਬਣਤਾ ਹੂੰ ਧੰਨਵਾਦ